Alexa, what's the time? The time is 3:45 AM. So good morning guys, ki hal chal tode sare da, mera naam hai Prince and tusi dekh rahe ho Prince in Canada vlogs. So 3:45 minute ho chuke ne subah de, so honi honi uthe ha, and aaj fir ab main Toronto jana hai ga. Parso gaya siga Toronto, parso shaam nu unna di mainu mail aayi sigi te aaj unna ne bulaya siga subah hai na 8 baje. एंड कल उन्होंने फिर कॉल करके याद दवाया कि तुसी कल आना है तो होर एडिशनल डॉक्यूमेंट्स उन्होंने मंगे है सो ता करके अब सानू उत्थे दोबारा फिर जाना पैना छोड़ो एंड हम चलो उठते हैं नहाते हैं एंड दैन फिर आप चलते हैं ड्रोनो. ए फ्यू मोमेंट्स लेटर. सो लो भी गाइस, अज हल्की हल्की सवेर हो गई है तो 5:30 होने वाले ने. चलो भी गाइस जाने लई तैयार है तो हुण सीधा पहुँच के मिलांगे आपां. पहुँचदे हां छेती छेती क्योंकि अपनी 8 बजे अपॉइंटमेंट हैगी ना, तो उन्हें क्या 15 मिनट पहला आना हैगा तुसी. सो छेती छेती बिना टाइम वेस्ट किए आपां पहुँचदे. लेट्स गो. 1 hour later. चलो भी गड्डी करती है पार्क तो हुण निकलदे हां पार्किंग चों बाहर आपां. अज गड्डी इत्थे लाई है, पिछली बार गड्डी असीं इत्थे लाई सी. गुफा बनी हुई है, मेज ही है एक तरह का उपर फिर थले. कितनी उच्ची बिल्डिंग है. चलो भी गाइस गड्डी कर दी पार्क आप पब्लिक पार्किंग च एंड 7 बजे आए ने. सो पूरे 1 घंटे पहले ही पहुंच गया मैं. सो अज का आउटफिट कुछ इदा है, बैग मैं नाल ही लेके आया. अपने को हजे थोड़ा प्रोफेशनल बैग नहीं है, सो यही बैग ना सार रहे हैं. सवेरे सवेरे चिड़िया बोल रही ने. और क्या हो गया, सवेरे सवेरे 5 बजे आ गया लगता. सो ये है टोरंटो पुलिस का हेड ऑफिस. मैं लगता अद्धा बनाया सीगा इन्होंने, ताई बंदे की मूर्ति बनाई हुई है इत्थे. प्रोटेक्ट टू सर्व. अच्छा प्रोटेक्ट टू सर्व लिखा हुआ है. वधिया यार, सवेरे सवेरे ना ब्लॉग आराम ना बन जाता, खालियां पईयां ने सड़कां नहीं, लोग देखते रहिंदे पता नहीं की करी जांदा. सो जिहड़े लोग टोरंटो रहिंदे उन्हां नूं पता होना इहनूं की कहिंदे हैगे, मैनू नहीं हजे पता. चलो भी गाइस टोरंटो पुलिस के हेड ऑफिस में पहुँच गया सीगा. 1 घंटा पहला पहुंचा तो 7 बजे ऑफिस ओपन होंदा, हजे 5 मिनट पे ने एंड इत्थे तुसी देख सकते हो. सो मैं लगता जब टोरंटो पुलिस का हेड ऑफिस बनिया सीगा, सो इदा ये बंदे ने इत्थे नींव रखी सी जिवें आपां कहिंदे नींव रखनी. सो तुसी देख सकते हो इत्थे पता नहीं कुछ लिखा है या नहीं. देखो मन लगता पहला पुलिस वाले ही इदा काम कुम करते होंगे ही पढ़ाण बनाउण दा. सो चलो वधिया, मैं नाल नाल थानू पता लग रहा है एक्सपीरियंस है ना. तो आ बाकी टोरंटो पुलिस का है म्यूजियम, तो इत्थे मेरे ख्याल नाल इन्हां दा काफ़ी एंटीक समान पिया है. सो गाइस पहुँचता मैं गया सीगा, सो 7:30 होने वाले ने एंड गेट अज बंद ने, कहिंदे वीकेंड्स ते क्लोज होंदा बट 2 बंदे होर आए हुए ने. 2 hours later. चलो भी गाइस फाइनली जिहड़े काम लई आए सीगा वो डन हो गया है, तो हुण आपां आना है वेंसडे नूं
ਸੋ ਵੈਨਸਡੇ ਨੂੰ ਦੁਪਹਿਰੇ 1 ਵਜੇ ਆਪਣਾ ਸੈਸ਼ਨ ਸਟਾਰਟ ਹੈਗਾ ਸੋ ਜੋ ਕਿ ਚੱਲਣਾ ਹੈਗਾ ਪੂਰੇ 2 ਘੰਟੇ ਤੱਕ ਅਤੇ ਟਾਈਮ ਇੰਨਾ ਹੈਗਾ ਸੋ 10:15 ਹੋ ਗਏ ਆ ਅਤੇ ਫਿਲਹਾਲ ਹੁਣ ਮੈਂ ਘਰ ਨੂੰ ਚੱਲਿਆ ਹੈਗਾ ਕਾਫੀ ਸ਼ਾਂਤੀ ਹੈ ਅੱਜ ਗਾਇਸ ਗੱਡੀ ਕੋਲ ਪਹੁੰਚ ਗਿਆ ਸੋ ਲੋਵੀ ਗਾਇਸ ਗੱਡੀ 'ਚ ਵਾਪਸ ਆ ਗਿਆ ਸੀਗਾ ਮੈਂ ਅਤੇ ਸਵੇਰੇ ਮੈਂ ਇੱਥੇ ਪਹੁੰਚਿਆ ਅਰਾਊਂਡ ਹੈ ਨਾ 6:30 ਦੇ ਲਾਗੇ ਛਾਗੇ ਪਹੁੰਚ ਗਿਆ ਸੀਗਾ 10:20 ਹੋ ਗਏ ਹੈਗੇ ਆ ਸੋ 2-2.5 ਘੰਟੇ ਲੱਗ ਗਏ ਅੱਜ ਇੱਥੇ ਐਂਡ ਹੁਣ ਉਹਨਾਂ ਨੇ ਕਿਹਾ ਹੈਗਾ ਵੈਨਸਡੇ ਨੂੰ ਆਉਣਾ ਹੈਗਾ ਦੁਪਹਿਰੇ 1 ਵਜੇ ਸੋ ਘਰੋਂ ਥੋੜ੍ਹਾ ਛੇਤੀ ਨਿਕਲ ਜਾਵਾਂਗੇ ਐਂਡ ਕਿਉਂਕਿ ਟ੍ਰੈਫਿਕ ਬਹੁਤ ਹੁੰਦਾ ਹੈਗਾ ਸੋ ਟ੍ਰੈਫਿਕ 'ਚ ਸਟੱਕ ਨਹੀਂ ਹੋਣਾ ਚਾਹੁੰਦਾ ਮੈਂ ਅਤੇ ਬਾਕੀ ਚਲੋ ਹੁਣ ਘਰ ਚੱਲਦੇ ਹਾਂ ਬਹੁਤ ਭੁੱਖ ਲੱਗ ਰਹੀ ਹੈ ਘਰ ਜਾ ਖਾਵਾਂ ਕੁਛ ਸੋ ਲੋਵੀ ਗਾਇਸ ਪੂਰੇ 12:30 ਹੋਣ ਵਾਲੇ ਨੇ ਐਂਡ ਟਾਈਮ ਨਾਲ ਹੀ ਪਹੁੰਚ ਗਿਆ ਮੈਂ 12:30 ਵਜੇ ਅਤੇ ਕਿੰਨੇ ਵਜੇ ਉੱਥੋਂ ਨਿਕਲਿਆ ਸੀਗਾ 10:15 ਵਜੇ ਨਿਕਲਿਆ ਸੀਗਾ ਉੱਥੋਂ ਮੈਂ ਐਂਡ 12:30 ਹੋ ਚੁੱਕੇ ਨੇ ਕਾਫੀ ਜ਼ਿਆਦਾ ਟ੍ਰੈਫਿਕ ਸੀਗਾ ਰਸਤੇ 'ਚ ਐਂਡ 2-3 ਐਕਸੀਡੈਂਟ ਵੀ ਹੋਏ ਹੋਏ ਸੀਗੇ ਸੋ ਮੈਂ ਵੀ ਆਰਾਮ ਆਰਾਮ ਨਾਲ ਗੱਡੀ 'ਚ ਲਾ ਕੇ ਆਇਆ ਅਤੇ ਹੁਣ ਥੱਲੇ ਚੱਲਦੇ ਹਾਂ ਹੁਣ ਨੈਕਸਟ ਵਲੋਗ ਆਈ ਡੋਂਟ ਨੋ ਕਿ ਅੱਜ ਮੈਂ ਅੱਗੇ ਵਲੋਗ ਕੰਟੀਨਿਊ ਕਰੂੰਗਾ ਜਾਂ ਨਹੀਂ ਬਟ ਹੁਣ ਨੈਕਸਟ ਵਲੋਗ ਬਣਾਵਾਂਗੇ ਵੈਨਸਡੇ ਨੂੰ ਜਦ ਮੈਂ ਉੱਥੇ ਜਾਣਾ ਹੈਗਾ ਟੋਰੋਂਟੋ ਵਾਪਸ 3 days later ਸੋ ਗੁੱਡ ਮਾਰਨਿੰਗ ਗਾਈਜ਼ ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ ਐਂਡ ਵੈਲਕਮ ਬੈਕ ਟੂ ਦਿਸ ਨਿਊ ਵਲੋਗ ਸੋ ਮੇਰਾ ਨਾਮ ਹੈਗਾ ਪ੍ਰਿੰਸ ਐਂਡ ਤੁਸੀਂ ਦੇਖ ਰਹੇ ਹੋ ਪ੍ਰਿੰਸ ਇਨ ਕੈਨੇਡਾ ਵਲੋਗਸ ਸੋ ਗਾਈਜ਼ 10:00 ਚੁੱਕੇ ਨੇ ਐਂਡ ਅੱਜ ਮੇਰੀ ਅਪੁਆਇੰਟਮੈਂਟ ਹੈਗੀ ਆ 1 ਵਜੇ ਐਂਡ ਥੋੜ੍ਹੀ ਦੇਰ ਪਹਿਲਾਂ ਹੀ ਚੱਲਿਆ ਬਿਕੋਜ਼ ਕਾਫੀ ਜ਼ਿਆਦਾ ਟ੍ਰੈਫਿਕ ਹੁੰਦਾ ਹੈਗਾ ਐਂਡ ਈਟੋਬੀ ਕੋਈ ਇੱਕ ਮੰਦਰ ਆਉਂਦਾ ਹੈਗਾ ਸੋ ਮੈਂ ਕਿਹਾ ਅਪੁਆਇੰਟਮੈਂਟ ਲਈ ਜਾਂਦੇ ਜਾਂਦੇ ਪਹਿਲਾਂ ਆਪਾਂ ਮੱਥਾ ਟੇਕ ਲਵਾਂਗੇ ਐਂਡ ਦੈਨ ਉਹ ਤੋਂ ਬਾਅਦ ਆਪਣੀ ਅਪੁਆਇੰਟਮੈਂਟ ਲਈ ਅੱਗੇ ਚੱਲਾਂਗੇ ਸੋ ਫਿਲਹਾਲ ਲਈ ਤਾਂ ਆਹੀ ਕੁਛ ਹੈਗਾ ਅਤੇ ਬਾਕੀ ਅੱਗੇ ਅੱਗੇ ਜਿਵੇਂ ਦਿਨ ਲੰਘੂਗਾ ਉੱਦਾਂ ਉੱਦਾਂ ਆਪਾਂ ਵਲੋਗ ਕੰਟੀਨਿਊ ਕਰਾਂਗੇ ਐਂਡ ਦੇਖਦੇ ਹਾਂ ਅਪੁਆਇੰਟਮੈਂਟ ਆਪਣੀ ਕਿੱਦਾਂ ਜਾਂਦੀ ਆ ਅਤੇ ਮੰਦਰ ਤੁਹਾਨੂੰ ਦੇਖ ਤੁਸੀਂ ਬਹੁਤ ਵਾਰ ਦੇਖ ਹੀ ਲਿਆ ਹੁਣ ਮੈਂ ਕਾਫੀ ਵਾਰ ਉੱਥੇ ਹੀ ਜਾਂਦਾ ਉਹ ਮੰਦਰ ਦੇ ਵਿੱਚ ਹੀ ਐਂਡ ਬਾਕੀ ਚਲੋ ਚੱਲਦੇ ਹਾਂ ਮੌਸਮ ਅੱਜ ਕਾਫੀ ਜ਼ਿਆਦਾ ਵਧੀਆ ਹੈਗਾ ਐਂਡ ਚਲੋ ਚੱਲੀਏ ਲੈਟਸ ਗੋ 2 hours later A few moments later ਸੋ ਗਾਈਜ਼ ਅੱਜ ਨਾ ਮੈਂ ਸਵੇਰੇ ਮੰਮੀ ਨਾਲ ਆਉਂਦਾ ਆਉਂਦਾ ਗੱਲ ਕਰ ਰਿਹਾ ਸੀਗਾ ਵੀ ਅੱਜ ਮੈਂ ਮੰਦਰ ਜਾਣਾ ਹੈਗਾ ਅਤੇ ਮੰਮੀ ਕਹਿੰਦੀ ਵੀ ਮੰਦਰ 'ਚੋਂ ਨਾ ਰੋਟ ਦਾ ਪ੍ਰਸ਼ਾਦ ਮਿਲਦਾ ਹੈਗਾ ਅਤੇ ਆਹ ਦੇਖ ਲਓ ਮੰਮੀ ਨੇ ਕਿਹਾ ਸੀ ਰੋਟ ਦਾ ਪ੍ਰਸ਼ਾਦ ਲੈ ਲਈ ਅਤੇ ਰੋਟ ਦਾ ਪ੍ਰਸ਼ਾਦ ਮਿਲ ਗਿਆ ਹੈਗਾ ਅੱਜ ਮੈਨੂੰ ਅੰਬ ਵੀ ਮਿਲ ਗਿਆ ਅਤੇ ਆਹ ਦੇਖੋ ਲਾਈਕ ਮੰਮੀ ਦੀ ਗੱਲ ਰੱਬ ਨੇ ਸੁਣ ਲਈ ਹੈਗੀ ਕਿ ਮੁੰਡੇ ਨੂੰ ਰੋਟ ਦਾ ਪ੍ਰਸ਼ਾਦ ਦੇਣਾ ਹੈਗਾ ਪੱਕਾ ਸੋ ਬਾਈ ਗਾਈਜ਼ ਹੁਣ ਚੱਲਦੇ ਹਾਂ ਆਪਾਂ ਟਾਈਮ ਹੋ ਚੁੱਕਾ ਆਪਣਾ ਜਾਣ ਦਾ ਆਪਾਂ ਸਿੱਧਾ ਚੱਲਦੇ ਹਾਂ ਆਪਣੀ ਅਪੁਆਇੰਟਮੈਂਟ ਲਈ 1 ਵਜੇ ਅਪੁਆਇੰਟਮੈਂਟ ਹੈਗੀ ਹੈ ਸੋ 12:30 ਤੱਕ ਪਹੁੰਚਾਂਗੇ ਸੋ ਚਲੋ ਚੱਲਦੇ ਹਾਂ ਲੈਟਸ ਗੋ A few moments later ਗੱਡੀ ਇੱਥੇ ਪਾਰਕ ਕਰਤੀ ਆ ਸੋ ਲੋਵੀ ਗਾਈਜ਼ ਅਪੁਆਇੰਟਮੈਂਟ ਜਿਹੜੀ ਸੀਗੀ ਉਹ ਡਨ ਹੋ ਗਈ ਹੈਗੀ ਆ 1 ਵਜੇ ਆਇਆ ਸੀਗਾ ਅਪੁਆਇੰਟਮੈਂਟ ਲਈ ਅਤੇ 3 ਵਜਣ ਵਾਲੇ ਨੇ 5 ਮਿੰਟ ਹੀ ਰਹਿ ਗਏ ਆ ਅਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਜਿੱਦਾਂ ਗਾਇਜ਼ ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ ਸੋ ਹੁਣ ਤੱਕ ਤੁਹਾਨੂੰ ਪਤਾ ਲੱਗ ਗਿਆ ਹੋਗਾ ਕਿ ਮੈਂ ਨੈਕਸਟ ਡੇ ਦੇ ਉੱਤੇ ਪਹੁੰਚ ਚੁੱਕਾ ਹੈਗਾ ਜਿਹਦੇ 'ਚ ਮੈਂ ਆਪਣੀ ਰਿਟਨ ਸਾਈਕੋਲੋਜੀਕਲ ਅਸੈਸਮੈਂਟ ਲਈ ਗਿਆ ਸੀਗਾ ਐਂਡ ਦੈਨ 2-3 ਦਿਨ ਬਾਅਦ ਹੀ ਮੇਰਾ ਸਾਈਕੋਲੋਜਿਸਟ ਨਾਲ ਹੈ ਨਾ ਇੰਟਰਵਿਊ ਸੀਗਾ ਸੋ ਉਹ ਵੀ ਆਪਣਾ ਕਲੀਅਰ ਹੋ ਚੁੱਕਾ ਹੈਗਾ ਅਤੇ ਇਹ ਲਾਈਕ ਵੀਡੀਓਜ਼ ਦੇ ਵਿੱਚ ਮੈਂ ਜ਼ਿਆਦਾ ਇਨਫੋਰਮੇਸ਼ਨ ਤਾਂ ਨਹੀਂ ਕਵਰ ਕਰ ਰਿਹਾ ਬਿਕੋਜ਼ ਕਾਫੀ ਜ਼ਿਆਦਾ ਹੈ ਨਾ ਡਿਟੇਲਡ ਵੀਡੀਓ ਬਣ ਜਾਣੀ ਹੈਗੀ ਆ
ਤੇ ਇੱਕ ਵਾਰ ਜਦੋਂ ਮੇਰੀ ਜਰਨੀ ਸਾਰੀ ਕੰਪਲੀਟ ਹੋ ਗਈ ਐਂਡ ਦੈਨ ਉਹ ਤੋਂ ਬਾਅਦ ਮੈਂ ਤੁਹਾਡੇ ਨਾਲ ਜੋ ਵੀ ਹੈ ਨਾ ਡਿਟੇਲ ਸੀਗੀਆਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਵੀ ਤੁਸੀਂ ਕਿੱਦਾਂ ਅਪਲਾਈ ਕਰਨਾ ਹੈਗਾ ਜਾਂ ਕੀ ਪ੍ਰੋਸੈਸ ਹੁੰਦਾ ਹੈਗਾ ਤੇ ਮੇਨ ਪਰਪਸ ਗਾਈਜ਼ ਵੀਡੀਓ ਬਣਾਉਣ ਦਾ ਆਈ ਸੀਗਾ ਕਿ ਹੈ ਨਾ ਲੋਕੀ ਜਿਹੜੇ ਹੋਰ ਅਪਲਾਈ ਕਰਨਾ ਚਾਹੁੰਦੇ ਨੇ ਕਿਸੇ ਰੀਜ਼ਨ ਕਰਕੇ ਨਹੀਂ ਅਪਲਾਈ ਕਰਦੇ ਸੋ ਉਹ ਵੀ ਮੋਟੀਵੇਟ ਹੋਣ ਉਹ ਵੀ ਅਪਲਾਈ ਕਰਨ ਸੋ ਤਾਂ ਕਰਕੇ ਮੈਂ ਇਹ ਵੀਡੀਓ ਸਾਰੀਆਂ ਬਣਾ ਰਿਹਾ ਹੈਗਾ ਤੇ ਬਾਕੀ ਜੇ ਤੁਹਾਨੂੰ ਹੈ ਨਾ ਮੇਰੀ ਜਰਨੀ ਵਧੀਆ ਲੱਗ ਰਹੀ ਹੈ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਉਹ ਲੋਕਾਂ ਨਾਲ ਸ਼ੇਅਰ ਕਰਿਓ ਜਿਹੜੇ ਵੀ ਪੁਲਿਸਿੰਗ ਲਈ ਜਾਣਾ ਚਾਹੁੰਦੇ ਨੇ ਸੋ ਦੈਟ ਉਹ ਵੀ ਇੰਸਪਾਇਰ ਹੋ ਸਕਣ ਤੇ ਜੇ ਉਹਨਾਂ ਨੂੰ ਵੀ ਕੋਈ ਡਾਊਟ ਹੈਗਾ ਮੈਨੂੰ ਇੰਸਟਾਗ੍ਰਾਮ ਸਨੈਪਚੈਟ ਦੇ ਉੱਤੇ ਵੀ ਮੈਸੇਜ ਕਰ ਸਕਦੇ ਹੋ।